ਸ਼ੋਸ਼ਣ ਕਰਨ ਵਾਲੀ ਕੈਪਟਨ ਦੀ ਸਰਕਾਰ ਮੁਰਦਾਬਾਦ, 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 ਕੈਪਟਨ ਦੀ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਨੇ ਪਾਇਆ ਗੰਦ, ਹੋਲੇ ਠੇਕੇ ਸਕੂਲ ਬੰਦ, ਪੰਜਾਬ ਸਰਕਾਰ ਨੇ ਪਾਇਆ ਗੰਦ, ਹੋਲੇ ਠੇਕੇ ਸਕੂਲ ਬੰਦ। ਗੇਟ ਜੀ ਉਹ ਮੇਨ ਗੇਟ ਆ, ਉਹਨਾਂ ਦਾ ਘਰ ਪਤਾ ਗੇਟ ਨੀ ਘੇਰਦੇ, ਅਸੀਂ ਬੈਠ ਕੇ ਸ਼ਾਂਤੀਪੂਰਵਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅਸੀਂ ਤਾਂ ਛੋਟੇ ਲੈਵਲ ਦੇ ਮੁਲਾਜ਼ਮ ਹੈ, ਆਪਾਂ ਕਿਸੇ ਨੂੰ ਬੁਲਾ ਲੈਣਾ ਕੁੱਤੀ ਗੱਲ ਆ, ਤੁਸੀਂ ਸਾਈਡ ਤੇ ਬਹਿ ਜਾਓ, ਅਸੀਂ ਕਹਿ ਦਿੰਦੇ ਹਾਂ ਵੀ ਅੱਗੇ ਜਾਣ। ਸਾਡੀ ਕੁੜੀ ਬੀ ਐਡ ਕਰਕੇ ਨਾ ਇਸ ਜੋਬ ਚ ਜਾਵੇ, ਇਹ ਨੀ ਐਵੇਂ ਡਾਂਗਾ ਖਾਣ ਲਈ ਅਸੀਂ ਸੜਕਾਂ ਤੇ। ਮੇਰੇ ਫਾਦਰ ਵੀ ਪੁਲਿਸ ਚ ਹੀ ਰਿਟਾਇਰ, ਆਪਾਂ ਸਾਰੇ ਜੋਬ ਇਸੇ ਲਈ ਕਰਾਉਂਦੇ ਨਾ ਟੀਚਰ ਦੀ, ਵੀ ਨਾਈਸ ਜੋਬ ਹੈ ਲੜਕੀਆਂ ਲਈ ਵਧੀਆ। ਸ਼ਾਸਨ ਦੇ ਵਿੱਚ ਰਿਕਾਸ ਨਹੀਂ, ਅਸੀਂ ਕੁਝ ਬੈਠਾਂਗੇ, ਕੁਝ ਨਹੀਂ ਕਰਦੇ, ਨਾਰੇ ਵੀ ਨਹੀਂ ਲਾਉਂਦੇ ਜਿੰਨੇ ਦੇ, ਪਰ ਸਾਨੂੰ ਉੱਥੇ ਬੈਠਣ ਤਾਂ ਦੇ ਦਿਓ। ਸੈਸ਼ਨ ਤਾਂ ਉਦੋਂ ਭੰਗ ਕਰਦੇ ਆਪਾਂ ਜਦੋਂ ਨਾਲ ਸਭ ਮੁਲਾਜ਼ਮ, ਜੇ ਤੁਸੀਂ ਆਪਾਂ ਆਪਸ ਵਿੱਚ ਟੀਕਾ ਕਰਾਈ ਜਾਈਏ। ਮੈਂ ਤੁਹਾਨੂੰ ਕਹਿੰਦਾ ਜਿੱਥੇ ਤੁਸੀਂ ਖੜੇ ਇੱਥੇ ਬਹਿ ਜਾਓਗੇ ਵਧੀਆ, ਇੱਥੋਂ ਦੀ ਰਾਤ ਉਹਨਾਂ ਦਾ ਇਹੀ ਆ। ਤੁਸੀਂ ਰੈਗੂਲਰ ਹੋ, ਤੁਹਾਨੂੰ ਪੇ ਟਾਈਮ ਤੇ ਮਿਲ ਰਹੀ ਆ, ਪਰ ਇਹ ਵੀ ਗੱਲ ਵੀ ਗੱਲ ਵੀ ਆ, ਜਿਹੜੇ ਬਿਊਰੋਕਰੇਟ ਨੇ ਉਹਨਾਂ ਨੂੰ ਤਾਂ ਡੀਏ ਦੀਆਂ ਕਿਸ਼ਤਾਂ ਵੀ ਮਿਲ ਗਈਆਂ, ਇੱਥੇ ਆਮ ਮੁਲਾਜ਼ਮਾਂ ਨੇ ਉਹ ਵੀ ਉਲਟੀ ਫੈਸਲਾ, ਉਹ ਕਰੇਗਾ ਜਿਹੜੇ 15-15 ਗਾਹਾਂ ਉਦੋਂ ਉਹਦੇ ਵਿੱਚ ਨੀ ਹੈਗਾ, ਗਾਹਾਂ ਆ ਤੇਰੇ ਪਤਾ ਪਤਾ ਲੱਗ ਜੂ ਗੱਡੀਆਂ ਖੜੀਆਂ ਨੇ, 6 ਮਹੀਨਿਆਂ ਬਾਅਦ ਵੋਟਾਂ ਨੇ, ਮੈਂ ਇਹ ਤੋਂ ਘਰੇ ਜਾਣਗੇ ਤਾਂ ਉੱਥੇ ਨਾ ਇਹੀ ਸਲੂਕ ਹੋਣਾ। ਅਕਾਲੀ ਵੀਰ ਗੱਲ ਤਾਂ ਸੁਣੋ, ਉੱਥੇ ਗਲੀ ਦੇ ਵਿੱਚ ਨੀ ਵੜਨਾ, ਪਿੰਡਾਂ 'ਚ ਨੀ ਵੜਨਾ ਦੇਵਾਂਗੇ, ਇਹ ਤੁਹਾਨੂੰ ਦੱਸ ਦੇਈਏ, ਫਲੈਕਸ ਬਣਾ ਕੇ ਲਾ ਲੈਣਗੇ, ਇਹਨੂੰ ਪਿੰਡਾਂ 'ਚ ਨੀ ਵੜਨਾ ਦੇਵਾਂਗੇ, ਇਹਨੂੰ ਇਹ ਦੱਸ ਦਿਓ ਵੀ ਹੁਣ ਤਾਂ ਅਸੀਂ ਇਹਨਾਂ ਕੋਲੇ ਆਉਣਾ, ਫਿਰ ਸਾਡੇ ਕੋਲ ਪੁਲਿਸ ਵਾਲੀ 24 ਘੰਟਿਆਂ ਦੀ ਡਿਊਟੀ ਆ, ਬਚਪਨ ਤੋਂ ਦੇਖ ਰਹੀਆਂ ਫਾਦਰ ਨੂੰ ਸਾਰੇ, ਤੁਸੀਂ ਜਿੰਨੇ ਵੀ ਕੋਈ ਵੀ ਫੈਸਟੀਵਲ ਆਉਂਦਾ ਘਰੇ, ਅੱਜ ਤਾਂ ਪੁਲਿਸ ਵਾਲੇ ਵੀ 10-300 ਤੇ ਹੀ ਸੀ ਰੱਖੇ ਆ ਨਾ ਵਿੱਚੇ ਜੀ ਕੰਟਰੈਕਟ ਦੇ, ਕਿਸੇ ਨਾਲ ਕੁਛ ਵੀ ਕਦੋਂ ਵੀ ਵਾਪਰ ਸਕਦਾ ਹੈ, ਜਦੋਂ ਗੁੰਡਾਗਰਦੀ ਸ਼ੁਰੂ ਹੋ ਜਾਂਦੀ ਹੈ ਤੁਸੀਂ ਅਸੀਂ ਕੋਈ ਬੁਰੀ ਸਾਹ ਦੇ ਮੈਂ ਕਹਿੰਦਾ ਮੁਲਾਜ਼ਮੋ, ਪਰ ਐ ਵੀ ਇਹਨਾਂ ਨੂੰ ਗੱਲ ਦੱਸ ਵੀ ਸ਼ਾਂਤੀਪੂਰਵਕ ਕਰਨਾ, ਕੁੜੀਆਂ ਨਾਲ ਆਉਂਦੇ ਕਿੱਡੀ ਗੱਲ ਆ, ਪ੍ਰੋਟੈਸਟ ਆ ਸਾਰੇ ਪੰਜਾਬ ਦੇ ਵਿੱਚ, ਬੱਚੇ ਲੈ ਕੇ ਆਏ ਜੀ, ਅਸੀਂ ਕਿਹੜਾ ਕੁੱਤੇ ਬੰਦ ਕਰਕੇ 8-8 ਸਾਲਾਂ ਦੀ ਸਾਡੀ ਨੌਕਰੀ ਖੋ ਕੇ ਇੱਥੇ ਕੋਈ ਉੱਥੇ ਚੱਲਾਂਗੇ ਯਾਰ, ਜਿਹੜਾ ਤੁਹਾਨੂੰ ਕਿਹਾ ਸੀ ਆਪਾਂ ਵੀ ਇੱਥੇ ਕਰਨੇ ਕਿ ਜਾਓ ਅਸੀਂ ਤੁਹਾਡੇ ਬੱਚੇ, ਜਿਹੜਾ ਤੁਹਾਨੂੰ ਉੱਥੇ ਕੀਤਾ ਸੀ ਭੁੱਖ ਦਾ, ਨਹੀਂ ਉਹ ਤਾਂ ਮੈਨੂੰ ਪਤਾ ਇਹਨਾਂ ਨੇ ਵੀ ਕੀਤਾ ਸੀਗਾ, ਪਰ ਉਹ ਹੁਣ ਨਾ ਜਾਂਦੀ ਹੈ ਨਾ ਜਿੰਨੇ ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ।
ਅਧਿਆਪਕ ਵੀਰੋ ਤੇ ਭੈਣੋ